हाँ जी दोस्तों, क्लास 11वीं का हैगा वा कल यानी कि 15 तरीक नूं EVS का पेपर यानी कि एनवायरमेंट एजुकेशन वातावरण सिक्ख्या का पेपर तो साडे कोल एक पेपर आ। असीं इस नूं पूरा ही सॉल्व कर लिया वा ते हुण चलो तुहाडी चंगी तरह जिहड़ी हैगी आपां तैयारी करा दिंदे आ। तां देखो सब तो पहला जिहड़ा हैगा इह 45 नंबर का तुहाडा पेपर आउणा वा, ठीक है। 2 घंटे का समा मिलेगा। सब तो सैक्शन ए देख लैंदे आ पहला, ठीक है। बहु विकल्पी प्रश्न ने, तो देखो पहला प्रश्न की है, हेठ लिखिया विचों किहड़ा स्वै आहारी है, ठीक है। तो इहदा आंसर आ जाएगा पौधे, ठीक है। अगे है लिंग अनुपात जिहड़ा हैगा वा किसनू कहिंदे हन, तां इहदा आंसर तुसीं देख सकते हो प्रति हज़ार मर्दां पिछों औरतां दी गिणती, ठीक है। अगे है अपना साखरता दी परिभाषा दिओ यानी कि पढ़न अते लिखण दी योग्यता नूं साखरता कहिंदे हन, ठीक है जी। अगे है शहरीकरण की है, तां लोकां दा पिंड नूं छड्ड के शहर वल जा के जिहड़ा हैगा बस जाणा ही की है शहरीकरण है, ठीक है जी। अगे है अपना प्रश्न, चिपको अंदोलन किसने शुरू किया सी, तां सुंदर लाल बहुगुणा ने जिहड़ा हैगा वा इह शुरू किया सी। ते अगला अपना प्रश्न हैगा वा एक अक्षर जां फिर एक लाइन विच उत्तर दिओ। तां देखो किसानां ने अपीको अंदोलन जिहड़ा वा उह कित्थों शुरू किया, ठीक है जी, कित्थे शुरू किया। तां इहदा आंसर आएगा जिला उत्तरा कनाडा कर्नाटका तो, ठीक है जी। ते पिंड किहड़े होया सीगा, सिरसी पिंड। इस तरह भी तुसीं लिख सकते हो सिरसी पिंड कर्नाटक, या फिर दोस्तों इस तरह भी लिख सकते हो जिला सीगा जिहड़ा उह उत्तरा कनाडा कर्नाटका जिहड़ा हैगा वा स्टेट दे विच, पिंड जिहड़ा सीगा उह सिरसी सीगा। अगे अपना विश्वीकरण तो की भाव है, विश्वीकरण वह प्रक्रिया है जिस विच वख-वख देशां नाल व्यापार किया जाता है। अमीरी की है, तो जीवन पद्धर नूं चंगा बनाउण अते सुख सहूलतां नूं प्राप्त करन दे लई बहुत ज़्यादा मात्रा विच धन जायदाद होण दा बहुत मात्रा दे विच जिहड़ा हैगा वा धन जायदाद दा होना धन की अधिकता जां फिर अमीरी कहाउंदी है, ठीक है जी। अगला अपना प्रश्न की है, ग्रीन हाउस प्रभाव किवें पैदा हुंदा है, तां वातावरण विच कार्बन डाइऑक्साइड की मात्रा वध होण नाल पैदा हुंदा है ग्रीन हाउस प्रभाव, ठीक है जी। अगे अपना जन्म दर की परिभाषा दिओ, तां किसी खेत्र विच प्रति हज़ार व्यक्तियों उपर जन्म लैण वाले बच्चों की गिणती औसत नूं जिहड़ा हैगा जन्म दर कहिंदे हन, ठीक है। अगे अपना खाली स्थान आ, तां देखो इहदे विच प्रश्न की है, किहड़े जीव अपना भोजन दूसरे जीव तो प्राप्त करदे हन, उहनां नूं जिहड़ा हैगा वा परपोशी आखते हैं, ठीक है जी। परपोशी या फिर पर आहारी भी इत्थे तुसी लिख सकते हो, ठीक है जी, पर आहारी, ठीक है, परपोशी या फिर पर आहारी। तो इंग्लिश दे विच इसनू हेटरोट्रॉप्स कुछ कहिंदे आ, ठीक है जी। अगे अपना दोस्तों पढ़न लिखण की योग्यता नूं साखरता कहिंदे ने, ठीक है जी। ग्रीन हाउस प्रभाव पैदा करन वाली मुख्य गैस कार्बन डाइऑक्साइड है, ठीक है जी। वर्तमान कानून अनुसार एक भारतीय लड़की जिहड़ी 18 साल की उम्र तो पहला विआह नहीं करवा सकती, ठीक है जी। HIV वायरस एड्स रोग पैदा करती है, ठीक है जी। एड्स दे स्पेलिंग तुसीं पंजाबी दे विच इस तरह भी लिख सकते हो, ठीक है जी। तो हुण अपना अगला प्रश्न है, सही गलत चुनो। तो देखो स्कूल विच वातावरण दिवस बिल्कुल नहीं मनाने चाहिए हैं, यह गलत स्टेटमेंट है क्योंकि सब नूं मनाने चाहिए हैं। अगे वसो दे वधण कारण गरीबी विच वाधा हुंदा है, बिल्कुल सही जी। अगे वातावरण विच कार्बन डाइऑक्साइड की मात्रा विच वाधा ग्लोबल वार्मिंग का कारण बनता है, वातावरण विच कार्बन डाइऑक्साइड की मात्रा विच वाधा, ठीक है जी, जिहड़ा हैगा वा ग्लोबल वार्मिंग का कारण बनता है, तो बिल्कुल दोस्तों ये तुहाडा सही है। अगे है राजस्थान के लोग अपने मुँह और नासा नूं रेत तो बचाने लिए लंबी मुछा रखते हैं, तो दोस्तों मैं श्योर जहाँ तो नहीं बट मैं ये सही लग रहा वा, ठीक है। और तुम्हें लगता यदा गलत है तो तुम मैं कमेंट बॉक्स के दस सकते हो, बल्कि मेरे हिसाब से तो यह सही है। अगे पर आहारी अपना भोजन आप तैयार करते हैं तो गलत, क्योंकि दोस्तों पर आहारी आप नहीं वो दूसरे पर निर्भर रहते हैं। अगे है सैक्शन बी 2 अंकों वाले प्रश्न ने, तो देखो जैविक अते अजैविक वातावरणी अंगा विच जिहड़ा हैगा वा अंतर स्पष्ट करो। तो देखो जैविक अते अजैविक वातावरणी अंगा विच स्पष्ट अंतर इस तरह है, जैव अंग यानी कि बायोटिक्स अते अजैव अंग यानी कि अबायोटिक। तो वातावरण के सजीव अंगा नूं जैविक अंग कहा जाता है, जबकि वातावरण के निर्जीव अंगा नूं अजैविक अंश कहा जाता है। जिवें उत्पादक पौधे खपतकार अते निखेड़क सौर विकरणा तापमान हवा सूखम जीव आदि जैव अंग हैं, जबकि अजैव अंग जिवें कि जलवायु ऊर्जा वर्खा मनुख जानवर मिट्टी रोशनी आदि है, ठीक है। तो उस तो बाद अगला प्रश्न देखते हैं, अगला प्रश्न की इतने अपना 4 सैटेलाइट शहरों के नाँ दसो। तो देखो 4 सैटेलाइट शहरों के नाम ने नोएडा फरीदाबाद गाजियाबाद गुड़गांव मोहाली अते पंचकूला, ठीक है जी, यही अपना इत्थे लिखा हुआ। अगला अपना प्रश्न है, लोग शहर वल क्यों जा रहे हैं, कारण दसो। तो देखो दोस्तों की है जिहड़ा हैगा लोग हेठ लिखे कारणा करके शहर वल जा रहे हैं, रोजी रोटी कमाउण लई चंगीआं सुख सुविधा प्राप्त करन लई समाजिक सुरक्षा प्राप्त करन लई सिक्ख्या दे चंगे अवसरां लई चंगीआं डाक्टरी सहूलतां प्राप्त
ਕਰਨ ਲਈ। ਠੀਕ ਹੈ ਜੀ, ਇਹ ਤੁਹਾਡਾ ਆਨਸਰ ਹੋ ਗਿਆ। ਅੱਗੇ ਆਪਣਾ ਦੋ ਮਨੁੱਖੀ ਗਤੀਵਿਧੀਆਂ ਦੱਸੋ ਜਿਨ੍ਹਾਂ ਨਾਲ ਭੂਮੀ ਖੁਰ ਹੁੰਦੀ ਹੈ। ਠੀਕ ਹੈ ਜੀ, ਤਾਂ ਦੇਖੋ ਦੋਸਤੋ ਆ ਰਿਹਾ, ਦੋ ਮਨੁੱਖੀ ਗਤੀਵਿਧੀਆਂ ਦੱਸੋ ਜਿਨ੍ਹਾਂ ਨਾਲ ਭੂਮੀ ਖੁਰ ਹੁੰਦੀ ਹੈ। ਤਾਂ ਕੀਟਨਾਸ਼ਕ ਅਤੇ ਰਸਾਇਣਿਕ ਦਵਾਈਆਂ ਦਾ ਜ਼ਿਆਦਾ ਉਪਯੋਗ ਕਰਨਾ, ਇੱਕ ਹੀ ਖੇਤ ਵਿੱਚ ਇੱਕ ਹੀ ਪ੍ਰਕਾਰ ਦੀ ਫਸਲ ਨੂੰ ਵਾਰ ਵਾਰ ਉਗਾਉਣਾ। ਠੀਕ ਹੈ ਜੀ, ਇਹ ਤੁਹਾਡਾ ਆਨਸਰ ਹੈ। ਅੱਗੇ ਆਪਣਾ ਆਧੁਨਿਕ ਖੇਤੀ ਅਤੇ ਰਵਾਇਤੀ ਖੇਤੀ ਨਾਲੋਂ ਕਿਵੇਂ ਭਿੰਨ ਹੈ? ਤਾਂ ਦੇਖੋ ਆਧੁਨਿਕ ਖੇਤੀ ਰਵਾਇਤੀ ਖੇਤੀਬਾੜੀ ਤੋਂ ਕਿਵੇਂ ਭਿੰਨ ਹੈ? ਤਾਂ ਦੇਖੋ ਦੋਸਤੋ ਕੀ ਹੈ, ਪਰੰਪਰਾਗਤ ਖੇਤੀਬਾੜੀ ਮਸ਼ੀਨਾਂ ਤੋਂ ਬਿਨਾਂ ਕੀਤੀ ਜਾਂਦੀ ਸੀ। ਠੀਕ ਹੈ, ਕਿਸਾਨ ਭੂਮੀ ਅਤੇ ਹੱਲ ਚਲਾਉਂਦੇ ਸਨ, ਕੇਵਲ ਸਧਾਰਨ ਉਪਕਰਨਾਂ ਦੀ ਵਰਤੋਂ ਕਰਦੇ ਸਨ। ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਅਤੇ ਪਰੰਪਰਾਗਤ ਖੇਤੀਬਾੜੀ ਦਾ ਪ੍ਰਮੁੱਖ ਉਦੇਸ਼ ਪਰਿਵਾਰ ਦੇ ਲਈ ਭੋਜਨ ਅਤੇ ਦੂਸਰੀਆਂ ਵਸਤੂਆਂ ਦਾ ਉਤਪਾਦਨ ਕਰਨਾ ਸੀ। ਆਧੁਨਿਕ ਖੇਤੀਬਾੜੀ ਵਿੱਚ ਆਧੁਨਿਕ ਉਪਕਰਨਾਂ, ਬਿਜਲੀ, ਊਰਜਾ, ਸਿੰਚਾਈ ਉਪਕਰਨਾਂ, ਰਸਾਇਣਿਕ ਖਾਦਾਂ ਅਤੇ ਉੱਤਮ ਖੇਤੀਬਾੜੀ ਜਿਹੜੀ ਹੈਗੀਆਂ ਨੇ ਪਦਿੱਤੀਆਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਆਧੁਨਿਕ ਖੇਤੀਬਾੜੀ ਵੱਡੇ ਪੈਮਾਨੇ 'ਤੇ ਕੀਤੀ ਜਾਂਦੀ ਹੈ। ਆਧੁਨਿਕ ਖੇਤੀਬਾੜੀ ਨੇ ਹਰੀ ਕ੍ਰਾਂਤੀ ਨੂੰ ਜਿਹੜਾ ਹੈਗਾ ਵਾ ਜਨਮ ਦਿੱਤਾ। ਠੀਕ ਹੈ ਜੀ, ਅਗਲਾ ਆਪਣਾ ਪ੍ਰਸ਼ਨ ਕੀ ਇੱਥੇ ਆਪਣਾ ਇਹ ਹੋ ਗਿਆ। ਹਾਂਜੀ, ਹੁਣ ਹੈਗਾ ਸੈਕਸ਼ਨ ਸੀ ਹੈ। ਠੀਕ ਹੈ ਜੀ, ਤਾਂ ਸਾਡੀਆਂ ਸੱਭਿਆਚਾਰਕ, ਸਮਾਜਿਕ ਅਤੇ ਸਦਾਚਾਰਕ ਕਦਰਾਂ ਕੀਮਤਾਂ ਵਿੱਚ ਕੀ ਵਿਗਾੜ ਆ ਚੁੱਕਾ ਹੈ, ਵਿਸਥਾਰਪੂਰਵਕ ਜਿਹੜਾ ਹੈਗਾ ਵਾ ਦੱਸੋ। ਠੀਕ ਹੈ ਜੀ, ਤਾਂ ਦੇਖੋ ਆਹੀ ਤੁਹਾਡਾ ਪ੍ਰਸ਼ਨ ਹੈ, ਸਾਡੀ ਸੱਭਿਆਚਾਰਕ ਅਤੇ ਸਮਾਜਿਕ ਕਦਰਾਂ ਕੀਮਤਾਂ ਵਿੱਚ ਕੀ ਵਿਗਾੜ ਆ ਚੁੱਕਾ ਹੈ। ਤਾਂ ਦੇਖੋ ਮਨੁੱਖ ਨੂੰ ਆਪਣੀਆਂ ਜ਼ਰੂਰਤਾਂ ਪੂਰਤੀ ਲਈ ਜਿਹੜਾ ਹੈਗਾ ਵਾ ਉਪਭੋਗਤਵਾਦੀ ਬਣ ਗਿਆ ਹੈ। ਮਨੁੱਖ ਪੂਰੀ ਤਰ੍ਹਾਂ ਨਾਲ ਪਦਾਰਥਵਾਦੀ ਬਣ ਗਿਆ ਹੈ, ਜਿਸ ਦੇ ਕਾਰਨ ਉਸਦੇ ਅਨੇਕ ਸੰਸਕ੍ਰਿਤਿਕ ਅਤੇ ਨੈਤਿਕ ਮੁੱਲ ਬਦਲ ਗਏ ਹਨ। ਪੱਛਮੀ ਸੱਭਿਅਤਾ ਦੇ ਪ੍ਰਭਾਵ ਕਾਰਨ ਜਿਹੜਾ ਹੈਗਾ ਵਾ ਨੈਤਿਕ ਕਦਰਾਂ ਕੀਮਤਾਂ ਵਿੱਚ ਗਿਰਾਵਟ ਆ ਰਹੀ ਹੈ। ਮਨੁੱਖ ਕੁਦਰਤੀ ਸੰਪੱਤੀ ਦਾ ਵਧੇਰੇ ਸ਼ੋਸ਼ਣ ਕਰ ਰਿਹਾ ਹੈ। ਮੁੱਢਲੇ ਸਮੇਂ ਦੌਰਾਨ ਨੈਤਿਕ ਕਦਰਾਂ ਕੀਮਤਾਂ ਮਨੁੱਖੀ ਸਿਧਾਂਤਾਂ 'ਤੇ ਆਧਾਰਿਤ ਸੀ। ਮਨੁੱਖ ਨੂੰ ਆਪਣੇ ਆਪ ਨੂੰ ਜਿਹੜਾ ਹੈਗਾ ਕੁਦਰਤ ਦਾ ਰਖਵਾਲਾ ਸਮਝਦਾ ਸੀ। ਅੱਜ ਦੇ ਵਰਤਮਾਨ ਸਮੇਂ ਦੌਰਾਨ ਮਨੁੱਖ ਖੁਦ ਨੂੰ ਜਿਹੜਾ ਹੈਗਾ ਕੁਦਰਤ ਦਾ ਸ਼ਾਸਕ ਸਮਝਦਾ ਹੈ। ਵਿਭਿੰਨ ਅਨੈਤਿਕ ਕੰਮਾਂ ਦੁਆਰਾ ਜਿਹੜਾ ਹੈਗਾ ਵਾਤਾਵਰਣ ਨੂੰ ਨੁਕਸਾਨ ਪਹੁੰਚਾਉਣਾ ਮਨੁੱਖ ਦਾ ਸੁਭਾਅ ਬਣ ਗਿਆ ਹੈ। ਕੁਦਰਤ ਦੀ ਪੂਜਾ ਕਰਨ ਵਾਲਾ ਮਨੁੱਖ ਅੱਜ ਕੁਦਰਤ ਦਾ ਵਿਨਾਸ਼ ਕਰਨ ਵਾਲੇ ਮਨੁੱਖ ਦੇ ਰੂਪ ਵਿੱਚ ਬਦਲ ਗਿਆ ਹੈ। ਪ੍ਰਾਚੀਨ ਸੰਸਕ੍ਰਿਤੀ ਅਤੇ ਸੱਭਿਅਤਾ ਦਾ ਅੰਤ ਹੋ ਰਿਹਾ ਹੈ। ਅੱਜ ਅਸੀਂ ਪ੍ਰਾਚੀਨ ਸੰਸਕ੍ਰਿਤਿਕ ਆਦਰਸ਼ਾਂ ਤੋਂ ਦੂਰ ਹੋ ਗਏ ਹਾਂ। ਮਨੁੱਖ ਦਾ ਜਿਹੜਾ ਹੈਗਾ ਵਿਵਹਾਰ ਪ੍ਰਾਚੀਨ ਸੰਸਕ੍ਰਿਤੀ ਪਰੰਪਰਾ ਅਤੇ ਰੀਤੀ ਰਿਵਾਜ਼ਾਂ ਦੇ ਉਲਟ ਹੋ ਗਿਆ ਹੈ। ਸਾਡੀ ਸੰਸਕ੍ਰਿਤੀ ਕੇਵਲ ਜਿਹੜੀ ਹੈਗੀ ਆ ਅਡੰਬਰ ਅਤੇ ਪਾਖੰਡ ਬਣ ਕੇ ਰਹਿ ਗਈ ਹੈ। ਠੀਕ ਹੈ ਜੀ, ਇਹ ਤੁਹਾਡਾ ਹੋ ਗਿਆ। ਅਗਲਾ ਇਹਦੇ ਉੱਪਰ ਹੀ ਹੈ, ਏਡਜ਼ ਉੱਪਰ ਇੱਕ ਜਿਹੜਾ ਹੈਗਾ ਵਾ ਨੋਟ ਲਿਖੋ। ਤਾਂ ਦੇਖੋ ਏਡਜ਼ ਕੀ ਹੈ? ਇਹਦਾ ਏਡਜ਼ ਦਾ ਪੂਰਾ ਨਾਮ ਦੋਸਤੋ ਅਕਵਾਇਰਡ ਇਮਿਊਨੋ ਡੈਫੀਸ਼ੈਂਸੀ ਸਿੰਡਰੋਮ ਹੈ। ਏਡਜ਼ ਇੱਕ ਰੋਗਾਣੂਆਂ ਤੋਂ ਹੋਣ ਵਾਲੀ ਬਿਮਾਰੀ ਹੈ, ਜਿਹੜੀ HIV ਮਨੁੱਖੀ ਪ੍ਰਤੀਰੋਧਕ ਹੀਣਤਾ ਵਾਇਰਸ ਦੇ ਫੈਲਣ ਨਾਲ ਹੁੰਦੀ ਹੈ। ਇਹ ਇੱਕ ਉਪਅਰਜਿਤ ਰੋਗ ਹੈ ਅਤੇ ਇਸ ਨੂੰ ਸਿੰਡਰੋਮ ਕਹਿੰਦੇ ਹਨ, ਕਿਉਂਕਿ ਇਹ ਕਈ ਰੋਗ ਦਾ ਸਮੂਹ HIV ਵਿਅਕਤੀ ਦੀ ਪ੍ਰਤੀਰੋਧਨ ਪ੍ਰਣਾਲੀ ਦੀ ਕੋਸ਼ਿਕਾਵਾਂ ਨੂੰ ਮਾਰਦਾ ਹੈ, ਜਿਸ ਦੇ ਫਲਸਰੂਪ ਪ੍ਰਤੀਰੋਧਹੀਣਤਾ ਹੋ ਜਾਂਦੀ ਹੈ। ਏਡਜ਼ ਚੁੱਦੀ ਬਿਮਾਰੀ ਨਹੀਂ ਹੈ। ਇਸ ਦੇ ਫੈਲਣ ਦੇ ਮੁੱਖ ਕਾਰਨ ਵਿਅਕਤੀ ਨਾਲ ਸੰਭੋਗ ਅਤੇ ਆਪਣਾ ਪ੍ਰਭਾਵਿਤ ਸੂਈਆਂ ਦਾ ਪ੍ਰਯੋਗ ਅਤੇ ਮਾਂ ਤੋਂ ਜਿਹੜਾ ਹੈਗਾ ਭਰੂਣ ਤੱਕ ਪ੍ਰਭਾਵਿਤ ਹੋ ਸਕਦਾ ਹੈ। ਏਡਜ਼ ਹੁਣ ਤਾਂ ਸਰੀਰ ਦੀ ਪ੍ਰਤੀਰੋਧਨ ਸਮਰੱਥਾ ਘੱਟ ਹੋ ਜਾਂਦੀ ਹੈ। ਰੋਗੀ ਜਵਾਨੀਆਂ ਦੇ ਜਿਹੜਾ ਹੈਗਾ ਸੰਕਰਮਣ ਪ੍ਰਤੀ ਵਧੇਰੇ ਸੰਵੇਦਨਸ਼ੀਲ ਹੋ ਜਾਂਦਾ ਹੈ। ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਪੂਰੀ ਤਰ੍ਹਾਂ ਜਿਹੜਾ ਹੈਗਾ ਵਾ ਪ੍ਰਭਾਵਿਤ ਰੋਗੀ ਲਗਭਗ 3 ਸਾਲਾਂ ਵਿੱਚ ਮਰ ਜਾਂਦਾ ਹੈ। ਭਾਰਤ ਵਿੱਚ ਏਡਜ਼ ਦੀ ਰੋਕਥਾਮ ਲਈ ਰਾਸ਼ਟਰੀ ਏਡਜ਼ ਕੰਟਰੋਲ ਸੁਸਾਇਟੀ ਅਤੇ ਰਾਸ਼ਟਰੀ ਏਡਜ਼ ਕੰਟਰੋਲ ਸੰਸਥਾ ਵਰਗੇ ਸੰਗਠਨ ਸ਼ੁਰੂ ਕੀਤੇ ਗਏ ਹਨ। ਠੀਕ ਹੈ ਜੀ, ਇਹ ਤੁਹਾਡਾ ਆਨਸਰ ਹੋ ਗਿਆ। ਹੁਣ ਅਗਲਾ ਆਪਣਾ ਪ੍ਰਸ਼ਨ ਦੇਖੋ ਕਿ ਇਹਦੇ ਨਾਲ ਹੀ ਵਾਤਾਵਰਣ ਸੰਬੰਧੀ ਜਨਤਕ ਸੁਚੇਤਨਾ ਪੈਦਾ ਕਰਨ ਲਈ ਕੁਝ ਮਹੱਤਵਪੂਰਨ ਢੰਗਾਂ ਦਾ ਜਿਹੜਾ ਹੈਗਾ ਵਾ ਚਰਚਾ ਕਰੋ। ਠੀਕ ਹੈ ਜੀ, ਤਾਂ ਦੇਖੋ ਆਹੀ ਤੁਹਾਡਾ ਹੈਗਾ ਵਾਤਾਵਰਣ ਸੰਬੰਧੀ ਜਨਤਕ ਸੁਚੇਤਾ ਪੈਦਾ ਕਰਨ ਲਈ ਮਹੱਤਵਪੂਰਨ ਢੰਗ। ਤਾਂ ਦੇਖੋ ਸਾਡਾ ਸਮਾਜ ਤੇਜ਼ੀ ਨਾਲ ਬਦਲ ਰਿਹਾ। ਅੱਜ ਮਨੁੱਖ ਆਰਾਮਦਾਇਕ ਜੀਵਨ ਜਿਉਣ ਤੋਂ ਠੀਕ ਹੈ ਜੀ ਆਦੀ ਹੋ ਗਿਆ ਹੈ, ਪਰ ਇਸ ਦੇ ਆਰਾਮਦਾਇਕ ਜੀਵਨ ਨੇ ਵਾਤਾਵਰਣ ਦੇ ਜਿਹੜੇ ਹੈਗੇ ਤਾਣੇ ਬਾਣੇ ਨੂੰ ਲਗਭਗ ਖਿਲਾਰ ਹੀ ਦਿੱਤਾ ਹੈ। ਠੀਕ ਹੈ, ਇਸ ਤਰ੍ਹਾਂ ਮਨੁੱਖ ਨੂੰ ਵਾਤਾਵਰਣ ਅਤੇ ਉਸ ਨੂੰ ਜਿਹੜਾ ਹੈਗਾ ਪਹੁੰਚ ਰਹੀ ਸੱਟ ਦੇ ਬਾਰੇ ਵਿੱਚ ਵੀ ਜਿਹੜਾ ਹੈ ਜਾਗਰੂਕ ਕਰਨਾ ਬਹੁਤ ਹੀ ਜ਼ਰੂਰੀ ਹੋ ਗਿਆ ਹੈ। ਵਾਤਾਵਰਣ ਦੇ ਬਾਰੇ ਜਨ ਜਾਗਰੂਕਤਾ ਪੈਦਾ ਕਰਨ ਦੇ ਕੁਝ ਮਹੱਤਵਪੂਰਨ ਤਰੀਕੇ ਹੇਠ ਲਿਖੇ ਹਨ, ਜਿਵੇਂ ਕਿ ਸਭ ਤੋਂ ਪਹਿਲਾਂ ਸਿੱਖਿਆ ਸਮਾਜ ਨੂੰ ਬਦਲਾਵ ਲਿਆਉਣ ਦਾ ਇੱਕ ਜਿਹੜਾ ਹੈ ਬੜਾ ਹੀ ਮਹੱਤਵਪੂਰਨ ਤਰੀਕਾ ਹੈ। ਵਾਤਾਵਰਣ ਸੰਬੰਧੀ ਜਿਹੜਾ ਹੈਗਾ ਜਨ ਚੇਤਨਾ ਸਿੱਖਿਆ ਦੁਆਰਾ ਹੀ ਸੰਭਵ ਹੋ ਸਕਦੀ ਹੈ, ਜਿਵੇਂ ਕਿ ਵਾਤਾਵਰਣ ਸਿੱਖਿਆ ਸਮਾਜਿਕ ਚੇਤਨਾ ਦੇ ਵਿਕਾਸ ਵਿੱਚ ਸਹਾਇਕ ਹੈ। ਇਸ ਦੇ ਮਾਧਿਅਮ ਨਾਲ ਜਿਹੜਾ ਹੈਗਾ ਸਮੁਦਾਇ ਨੂੰ ਇਹ ਜਾਣਕਾਰੀ ਉਪਲਬਧ ਕਰਵਾਈ ਜਾਂਦੀ ਹੈ ਕਿ ਮਨੁੱਖ ਅਤੇ ਸਮੁਦਾਇ ਦੋਨਾਂ ਹੀ ਪ੍ਰਸਥਿਤਿਕ ਅਸੰਤੁਲਨ ਨਾਲ ਪ੍ਰਭਾਵਿਤ ਹੁੰਦੇ ਹਨ, ਅਤੇ ਪ੍ਰਸਥਿਤਿਕ ਅਸੰਤੁਲਨ ਦਾ ਪ੍ਰਮੁੱਖ ਕਾਰਨ ਨਿਯੰਤਰਿਤ ਨਾ ਹੋਣ ਵਾਲੀਆਂ ਮਨੁੱਖੀ ਕਿਰਿਆਵਾਂ ਨੂੰ ਹੀ ਮੰਨਿਆ ਜਾਂਦਾ ਹੈ। ਠੀਕ ਹੈ ਜੀ, ਤਾਂ ਇਹ ਤੁਸੀਂ ਰੀਡ ਕਰ ਸਕਦੇ ਹੋ, ਇਹਦੇ ਵਿੱਚ ਕੀ ਲਿਖਿਆ ਹੋਇਆ। ਦੂਸਰਾ ਪੁਆਇੰਟ ਹੈਗਾ ਆਪਣਾ ਈਕੋ ਕਲੱਬ। ਠੀਕ ਹੈ ਜੀ, ਤਾਂ ਈਕੋ ਕਲੱਬ ਉਹਨਾਂ ਸੰਸਥਾਵਾਂ ਨੂੰ ਕਹਿੰਦੇ ਹਨ ਜੋ ਵਾਤਾਵਰਣ ਦੇ ਤੱਤਾਂ ਨੂੰ ਉਹਨਾਂ
ਦੀ ਮੌਲਿਕ ਅਵਸਥਾ ਵਿੱਚ ਸੁਰੱਖਿਅਤ ਰੱਖਣ ਵਿੱਚ ਸਹਾਇਕ ਹੁੰਦੀਆਂ ਹਨ। ਇਹਨਾਂ ਕਲੱਬਾਂ ਸਕੂਲਾਂ ਕਾਲਜਾਂ ਅਤੇ ਵਿਦਿਆਰਥੀਆਂ ਸ਼ਹਿਰਾਂ ਅਤੇ ਪਿੰਡਾਂ ਦੇ ਲੋਕਾਂ ਕਿਸੇ ਵੀ ਕੰਮ ਨਾਲ ਸੰਬੰਧਿਤ ਲੋਕਾਂ ਨੂੰ ਸ਼ਾਮਿਲ ਕੀਤਾ ਜਾ ਸਕਦਾ ਹੈ। ਇਹ ਕਲੱਬ ਕਿਤੇ ਵੀ ਆਸਾਨੀ ਨਾਲ ਬਣਾਏ ਜਾ ਸਕਦੇ ਹਨ ਕਿਉਂਕਿ ਕਲੱਬ ਹੇਠ ਲਿਖੇ ਕੰਮਾਂ ਵਿੱਚ ਵਾਤਾਵਰਣ ਸੰਬੰਧੀ ਜਾਗਰੂਕਤਾ ਪੈਦਾ ਕਰ ਸਕਦੇ ਹਨ। ਵਾਤਾਵਰਣ ਜਾਗਰੂਕਤਾ ਪੈਦਾ ਕਰਨ ਲਈ ਵਾਤਾਵਰਣ ਮਿੱਤਰਤਾ ਮਹੱਤਤਾ ਵਾਲੇ ਵਿਸ਼ੇਸ਼ ਦਿਨਾਂ ਨੂੰ ਮਨਾਉਣ ਦਾ ਪ੍ਰਬੰਧ ਈਕੋ ਕਲੱਬ ਰਾਹੀਂ ਕੀਤਾ ਜਿਹੜਾ ਹੈਗਾ ਵਾ ਜਾਂਦਾ ਹੈ। ਠੀਕ ਹੈ, ਵਾਤਾਵਰਣ ਦੇ ਨਿਬੰਧ ਪ੍ਰਤੀਯੋਗਤਾਵਾਂ, ਚਿੱਤਰਕਲਾ ਪ੍ਰਤੀਯੋਗਤਾਵਾਂ, ਨਾਟਕ ਪੋਸਟਰ ਪ੍ਰਤੀਯੋਗਤਾਵਾਂ ਆਦਿ ਦਾ ਆਯੋਜਨ ਈਕੋ ਕਲੱਬ ਰਾਹੀਂ ਕੀਤਾ ਜਾਂਦਾ ਹੈ। ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਕਰਨ ਲਈ ਕਠਪੁਤਲੀ ਪ੍ਰਦਰਸ਼ਨ, ਕਿਸਾਨਾਂ ਨੂੰ ਸਿੱਖਿਆ, ਵਾਤਾਵਰਣ ਅਧਿਐਨ, ਵਿਗਿਆਨ ਮੇਲੇ ਆਦਿ ਲਗਾਏ ਜਾਂਦੇ ਹਨ। ਸਧਾਰਨ ਲੋਕਾਂ ਨੂੰ ਜਨ ਸੰਚਾਰ ਸਾਧਨ ਜਿਵੇਂ ਕਿ ਅਖਬਾਰ, ਰੇਡੀਓ, ਚੱਲ ਚਿੱਤਰਾਂ, ਮੈਗਜ਼ੀਨ, ਪੋਸਟਰਾਂ ਆਦਿ ਰਾਹੀਂ ਕੀਤਾ ਜਾਂਦਾ ਵਾ। ਈਕੋ ਕਲੱਬ ਵਾਤਾਵਰਣ ਦੇ ਵੱਖ ਵੱਖ ਵਿਸ਼ਿਆਂ 'ਤੇ ਪ੍ਰਦਰਸ਼ਨ ਦਾ ਆਯੋਜਨ ਕੀਤਾ ਜਾਂਦਾ ਵਾ। ਈਕੋ ਕਲੱਬ ਜਨ ਜਾਤੀਆਂ ਨੂੰ ਜੰਗਲਾਂ ਦੀ ਰੱਖਿਆ ਲਈ ਉਤਸ਼ਾਹਿਤ ਕਰ ਸਕਦੀ ਹੈ। ਠੀਕ ਹੈ ਜੀ, ਤੀਸਰਾ ਪੁਆਇੰਟ ਹੈ ਆਪਣਾ ਜਨਸੰਖਿਆ ਸਿੱਖਿਆ ਅਭਿਆਨ ਪ੍ਰੋਗਰਾਮ। ਜਨਸਿੱਖਿਆ ਅਭਿਆਨ ਪ੍ਰੋਗਰਾਮ ਇੱਕ ਵਿਆਪਕ ਪ੍ਰੋਗਰਾਮ ਹੈ। ਇਸ ਦੇ ਮੁੱਖ ਰੂਪ ਵਿੱਚ ਦੋ ਪਹਿਲੂ ਹਨ। ਪਹਿਲੀ, ਜਨਸੰਖਿਆ ਨੂੰ ਜਿਹੜਾ ਹੈਗਾ ਵਧੀਆ ਜੀਵਨ ਜਿਉਣ ਵਿੱਚ ਸਿੱਖਿਆ ਪ੍ਰਦਾਨ ਕਰਦਾ ਹੈ। ਦੂਸਰਾ, ਜਨਸੰਖਿਆ ਨੂੰ ਸੀਮਿਤ ਕਰਨ, ਪਰਿਵਾਰ ਕਲਿਆਣ ਪ੍ਰੋਗਰਾਮ ਜਾਂ ਫਿਰ ਪਰਿਵਾਰ ਭਲਾਈ ਪ੍ਰੋਗਰਾਮ ਨੂੰ ਲੋਕ ਪਸੰਦ ਬਣਾਉਂਦਾ ਹੈ। ਵਰਤਮਾਨ ਯੁੱਗ ਵਿੱਚ ਜਨਸੰਖਿਆ ਵਧਣ ਦੇ ਕਾਰਨ ਪ੍ਰਕਿਰਤਿਕ ਸਾਧਨਾਂ ਦੇ ਦਬਾਅ ਵੱਧ ਗਿਆ ਹੈ। ਇਹ ਜੇ ਇਹ ਦਬਾਅ ਇਸੇ ਤਰ੍ਹਾਂ ਵੱਧਦਾ ਰਿਹਾ ਤਾਂ ਪ੍ਰਕਿਰਤਿਕ ਸਾਧਨਾਂ ਦੇ ਖਤਮ ਹੋ ਜਾਣਗੇ, ਜਿਸ ਦੇ ਕਾਰਨ ਮਨੁੱਖ ਦਾ ਜਿਹੜਾ ਹੈਗਾ ਵਾ ਅਸਤਿਤਵ ਖਤਰੇ ਵਿੱਚ ਆ ਜਾਵੇਗਾ। ਇਹਨਾਂ ਖਰਾਬ ਪਰਿਸਥਿਤੀਆਂ ਵਿੱਚ ਜਨਸੰਖਿਆ ਸਿੱਖਿਆ ਪ੍ਰੋਗਰਾਮ ਦਾ ਮਹੱਤਵ ਬਹੁਤ ਵੱਧ ਗਿਆ ਹੈ। ਠੀਕ ਹੈ ਜੀ, ਤਾਂ ਜਨਸੰਖਿਆ ਸਿੱਖਿਆ ਪ੍ਰੋਗਰਾਮ ਦੇ ਮੁੱਖ ਵਿਚਾਰਕ ਪਹਿਲੂ ਹੇਠ ਲਿਖੇ ਹਨ। ਆਮ ਵਿਅਕਤੀ ਨੂੰ ਸਰੀਰ ਅਤੇ ਮਾਨਸਿਕ ਸਿਹਤ ਬਾਰੇ ਸੁਚੇਤ ਕਰਨਾ, ਜਨਸੰਖਿਆ ਸਿੱਖਿਆ ਪ੍ਰੋਗਰਾਮ ਰਾਹੀਂ ਸਮਾਜ ਨੂੰ ਪਰਿਵਾਰ ਦੇ ਜਿਹੜੇ ਹੈਗੇ ਆਕਾਰ ਅਤੇ ਜਨਮ ਦਰ ਨੂੰ ਰੋਕਣ ਦੀ ਸਿੱਖਿਆ ਦੇਣਾ, ਪਰਿਵਾਰ ਨਿਯੋਜਨ ਸੰਬੰਧੀ ਸਿੱਖਿਆ ਦਾ ਪ੍ਰਚਾਰ ਕਰਨਾ, ਲੋਕਾਂ ਨੂੰ ਗਰਭ ਨਿਰਧੋਰਨ ਵੱਖ ਵੱਖ ਤਰੀਕਿਆਂ ਦੀ ਜਾਣਕਾਰੀ ਦੇਣਾ, ਮਾਂ ਅਤੇ ਬੱਚੇ ਨੂੰ ਸੁਰੱਖਿਅਤ ਰੱਖਣ ਲਈ ਠੀਕ ਆਹਾਰ ਦੀ ਸਿੱਖਿਆ ਦੇਣਾ, ਬੱਚਿਆਂ ਅਤੇ ਗਰਭਵਤੀਆਂ ਔਰਤਾਂ ਨੂੰ ਲੋੜ ਅਨੁਸਾਰ ਜਿਹੜਾ ਹੈਗਾ ਟੀਕਾਕਰਨ ਕਰਨਾ, ਗਰਭ ਦੇ ਬਾਅਦ ਜਿਹੜਾ ਹੈਗਾ ਵਾ ਔਰਤਾਂ ਦਾ ਸਵਾਸਥ ਦੀ ਜਾਣਕਾਰੀ ਦੇਣਾ, ਯੋਨ ਸਿੱਖਿਆ, ਏਡਸ ਦੀ ਜਾਣਕਾਰੀ ਤੋਂ ਬਚਾਓ, ਬੱਚਿਆਂ ਦਾ ਵਿਆਹ ਦੀ ਉਮਰ ਬਾਰੇ ਅਤੇ ਦੋ ਬੱਚਿਆਂ ਦੇ ਵਿੱਚ ਦਾ ਅੰਤਰ ਤੋਂ ਜਾਣੂ ਕਰਵਾਉਣਾ ਇਸ ਪ੍ਰੋਗਰਾਮ ਦਾ ਹਿੱਸਾ ਹੈ। ਹੁਣ ਇਹ ਸਪਸ਼ਟ ਹੈ ਕਿ ਜਨਸੰਖਿਆ ਸਿੱਖਿਆ ਪ੍ਰੋਗਰਾਮ ਨਾ ਸਿਰਫ ਵਿਕਾਸ ਅਤੇ ਵਾਤਾਵਰਣ ਦੇ ਰਾਜ ਅਤੇ ਚੱਲਦੇ ਹੋਏ ਜਨਸੰਖਿਆ ਨੂੰ ਸੀਮਿਤ ਕਰਨ ਦਾ ਕੰਮ ਕਰਦਾ ਹੈ, ਬਲਕਿ ਬਿਹਤਰ ਜੀਵਨ ਵਿਧੀ ਵੀ ਜਿਹੜੀ ਹੈਗੀ ਸਿੱਖਿਆ ਵੀ ਦਿੰਦਾ ਹੈ। ਠੀਕ ਹੈ ਜੀ, ਇਹ ਤੁਹਾਡਾ ਹੋ ਗਿਆ। ਅੱਗੇ ਆਪਣਾ ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲੇ ਸਮਾਜਿਕ ਕਾਰਕਾਂ ਵਜੋਂ ਬਾਲ ਵਿਆਹ ਅਤੇ ਬਾਲ ਮਜ਼ਦੂਰੀ ਦੀ ਜਿਹੜੀ ਹੈਗੀ ਚਰਚਾ ਕਰੋ। ਠੀਕ ਹੈ ਜੀ, ਤਾਂ ਦੇਖੋ ਆਹੀ ਹੈ ਤੁਹਾਡਾ, ਠੀਕ ਹੈ, ਪ੍ਰਸ਼ਨ ਬਾਲ ਮਜ਼ਦੂਰੀ ਅਤੇ ਬਾਲ ਵਿਆਹ ਬਾਰੇ। ਤਾਂ ਵਿਕਾਸ ਇੱਕ ਹੌਲੀ ਹੌਲੀ ਹੋਣ ਵਾਲੀ ਨਿਰੰਤਰ ਪ੍ਰਕਿਰਿਆ ਹੈ। ਕਿਸੇ ਦੇਸ਼ ਦਾ ਜਿਹੜਾ ਹੈਗਾ ਵਿਕਾਸ ਬਹੁਤ ਸਾਰੇ ਕਾਰਕਾਂ 'ਤੇ ਨਿਰਭਰ ਜਿਹੜਾ ਹੈਗਾ ਵਾ ਕਰਦਾ ਹੈ। ਇਹਨਾਂ ਆਰਥਿਕ, ਰਾਜਨੀਤਿਕ ਅਤੇ ਸਮਾਜਿਕ ਕਾਰਕਾਂ ਪ੍ਰਮੁੱਖ ਹਨ। ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲੇ ਪ੍ਰਮੁੱਖ ਸਮਾਜਿਕ ਕਾਰਕ ਸਿੱਖਿਆ, ਬਾਲ ਵਿਆਹ, ਬਾਲ ਮਜ਼ਦੂਰੀ, ਗਰੀਬੀ, ਮਨੁੱਖੀ ਸਿਹਤ, ਸਮਾਜਿਕ ਕਦਰਾਂ ਕੀਮਤਾਂ ਹਨ। ਬਾਲ ਵਿਆਹ ਅਤੇ ਬਾਲ ਮਜ਼ਦੂਰੀ ਸਮਾਜਿਕ ਕੁਰਤੀਆਂ ਹਨ ਜਿਨ੍ਹਾਂ ਦਾ ਵਿਕਾਸ 'ਤੇ ਪ੍ਰਤੀ ਕੁੱਲ ਪ੍ਰਭਾਵ ਪੈਂਦਾ ਹੈ। ਇਹਨਾਂ ਕੁਰਤੀਆਂ ਦੇ ਪ੍ਰਭਾਵ ਦਾ ਵਰਣਨ ਇਸ ਤਰ੍ਹਾਂ ਹੈ। ਬਾਲ ਵਿਆਹ, ਛੋਟੀ ਉਮਰ ਵਿੱਚ ਵਿਆਹ ਕਰਨਾ ਬਾਲ ਵਿਆਹ ਖਵਾਉਂਦਾ ਹੈ। ਬਾਲ ਵਿਆਹ ਸਮਾਜਿਕ ਕੁਰਤੀ ਹੋਣ ਦੇ ਨਾਲ ਨਾਲ ਵਿਕਾਸ ਦੀ ਰਾਹ ਵਿੱਚ ਇੱਕ ਭਾਰੀ ਰੁਕਾਵਟ ਹੈ। ਛੋਟੀ ਉਮਰ ਵਿੱਚ ਵਿਆਹ ਨਾਲ ਸਰੀਰਕ ਸਮਰੱਥਾ 'ਤੇ ਵੀ ਪ੍ਰਭਾਵ ਪੈਂਦਾ ਹੈ, ਜਿਸ ਦੇ ਕਾਰਨ ਉਤਪਾਦਕਤਾ ਵੀ ਪ੍ਰਭਾਵਿਤ ਹੁੰਦੀ ਹੈ। ਛੋਟੀ ਉਮਰ ਵਿੱਚ ਗਰਭ ਧਾਰਨ ਕਰਨ ਨਾਲ ਇਸਤਰੀਆਂ ਵਿੱਚ ਖੂਨ ਦੀ ਕਮੀ ਅਤੇ ਸਿਹਤ ਸੰਬੰਧੀ ਕਈ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ। ਇਹਨਾਂ ਮਾਵਾਂ ਦੇ ਬੱਚਿਆਂ ਦਾ ਵਿਕਾਸ ਪੂਰੀ ਤਰ੍ਹਾਂ ਨਹੀਂ ਹੁੰਦਾ ਹੈ, ਉਹਨਾਂ ਦੀ ਮੌਤ ਆਦਿ ਇਸ ਤਰ੍ਹਾਂ ਦੀਆਂ ਕਈ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ। ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਅਵਿਕਸਿਤ ਪ੍ਰਜਨਨ ਅੰਗਾਂ ਕਾਰਨ ਇਸਤਰੀਆਂ ਵਿੱਚ ਭਰੂਣ ਦਾ ਵਾਧਾ ਪੂਰੀ ਤਰ੍ਹਾਂ ਨਹੀਂ ਹੁੰਦਾ ਹੈ ਅਤੇ ਮਾਂ ਦੇ ਬੱਚੇ ਦੀ ਜਾਨ ਦਾ ਜਿਹੜਾ ਹੈਗਾ ਵਾ ਜਾਨ ਨੂੰ ਖਤਰਾ ਰਹਿੰਦਾ ਹੈ। ਇਸ ਪ੍ਰਕਾਰ ਬਾਲ ਵਿਆਹ ਕਾਰਨ ਪੈਦਾ ਹੋਣ ਵਾਲੀ ਅਗਲੀ ਪੀੜ੍ਹੀ ਅਵਿਕਸਿਤ ਅਤੇ ਕੁਪੋਸ਼ਣ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਦੇ ਕਾਰਨ ਉਹ ਦੇਸ਼ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਦੇਣ ਤੋਂ ਜਿਹੜਾ ਹੈਗਾ ਵਾ ਵਾਂਝੇ ਰਹਿ ਜਾਂਦੀ ਹੈ। ਠੀਕ ਹੈ ਜੀ, ਅਤੇ ਤੀਸਰਾ ਹੈਗਾ ਆਪਣਾ ਬਾਲ ਮਜ਼ਦੂਰੀ। ਗਰੀਬਾਂ ਪਰਿਵਾਰਾਂ ਮੈਂਬਰਾਂ ਦੀ ਸੰਖਿਆ ਜ਼ਿਆਦਾ ਹੁੰਦੀ ਹੈ ਕਿਉਂਕਿ ਉਹਨਾਂ ਦੀ ਇਹ ਸੋਚ ਹੁੰਦੀ ਹੈ ਕਿ ਪਰਿਵਾਰ ਵਿੱਚ ਜਿੰਨੇ ਜ਼ਿਆਦਾ ਮੈਂਬਰ ਹੋਣਗੇ ਆਮਦਨ ਦੀ ਸਾਧਨ ਵੀ ਉਨੇ ਹੀ ਵਧੇਰੇ ਹੋਏਗਾ। ਠੀਕ ਹੈ ਜੀ, ਇਸ ਮਾਨਸਿਕਤਾ ਅਤੇ ਬੇਰੁਜ਼ਗਾਰੀ ਦੇ ਕਾਰਨ ਮਾਂ ਬਾਪ ਆਪਣੇ ਬੱਚਿਆਂ ਨੂੰ ਕੰਮ 'ਤੇ ਲਗਾ ਦਿੰਦੇ ਹਨ ਬਾਲ ਮਜ਼ਦੂਰੀ ਨੈਤਿਕਤਾ ਦੇ ਆਧਾਰ 'ਤੇ ਵੀ ਠੀਕ ਨਹੀਂ ਹੈ ਕਿਉਂਕਿ ਬੱਚੇ ਜਿੰਨਾ ਨੇ ਜਿਸ ਉਮਰ ਵਿੱਚ ਖੇਡਣਾ ਪੜ੍ਹਨਾ ਹੁੰਦਾ ਹੈ ਉਸ ਉਮਰ ਵਿੱਚ ਮਜ਼ਦੂਰੀ ਕਰਦੇ ਹਨ, ਜਿਹੜਾ ਕਿ ਸਮਾਜ ਦੇ ਨਾਂ 'ਤੇ ਇੱਕ ਦਾਗ ਜਿਹੜਾ ਹੈਗਾ ਵਾ ਹੈ। ਬਾਲ ਮਜ਼ਦੂਰੀ ਦੇ ਸਿੱਟੇ ਵਜੋਂ ਬੱਚਿਆਂ ਦਾ ਸਰੀਰਕ ਅਤੇ ਮਾਨਸਿਕ ਰੂਪ ਪੂਰੀ ਤਰ੍ਹਾਂ ਵਿਕਾਸ ਨਹੀਂ ਹੁੰਦਾ ਹੈ। ਇਸ ਦੇ ਫਲਸਰੂਪ ਅਲਪ ਵਿਕਾਸ ਇੱਕ ਜਿਹੜਾ ਹੈਗਾ ਵਾ ਕੁਚੱਕਰ ਦਾ ਰੂਪ ਲੈ ਲੈਂਦਾ ਹੈ, ਜਿਹੜਾ ਵਿਕਾਸ ਅਤੇ ਵਾਤਾਵਰਣ ਦੋਵਾਂ ਨੂੰ ਪ੍ਰਭਾਵਿਤ ਕਰਦਾ ਹੈ। ਬਾਲ ਮਜ਼ਦੂਰੀ ਵਿੱਚ ਵਾਧੇ ਦਾ ਕਾਰਨ ਉਦਯੋਗੀਕਰਨ ਹੈ। ਇਸ ਤਰ੍ਹਾਂ ਬਾਲ ਵਿਆਹ, ਬਾਲ ਮਜ਼ਦੂਰੀ, ਘੱਟ ਉਤਪਾਦਕਤਾ
अल्प विकास गरीबी और कुपोषण का एक जोड़ा है चक्कर चलता है जोड़ा विकास और वातावरण लिए एक गंभीर समस्या है। ठीक है जी, यह तो हो गया। अगे अपना पेंडू खेत्र दातावरणी समस्या की चर्चा करो। ठीक है जी, पेंडू खेत्र दातावरणी समस्यावान की, तो देखो पेंडू खेत्र, हाँ जी पेंडू खेत्र आ रहा, पेंडू खेत्र भारत में ज़्यादा लोग पिंड रेंदे हैं। पेंडू खेतर दस्यावान शहरी खेतर तो वक्रिया हैं। इन्होंने खेतर दमुख वातावरणीय समस्याव हेठ लिखे हैं, जिमें कि पेंडू खेतर सिक्ख्या की घाट के कारण लोग खेती के नजायज़ तरीके अपना, जिस के कारण जोड़ा है भूमि साधना हानि पहुँचती है। खाने वाले पदार्थों की आपूर्ति के लिए खेती योग भूमि उपर कीटनाशकों और रसायनिक खादों का उपयोग किया जा रहा है, पर इस कारण कई वातावरणीय समस्यावान पैदा हो रही हैं। कीटनाशकों के कारण पानी स्रोत जोड़े है प्रदूषित हो रहे हैं। इस प्रदूषित पानी के उपयोग करके मनुख को कई सेहत संबंधी समस्यावान का सामना करना पै रहा है। तीसरा, फसलों दध उत्पादन देने वाली किस्मों लगातार जोड़ा है उगा करके भूमिगत पानी का सत्तर हेठा चल गया है। पेंडू लोग अपन पानी संबंधी जरूरत दे ट्यूबवैल तालाबा खूह उपर निर्भर करते हैं। खुले स्थानों उत्ते इकट्ठा होया पानी मच्छर का जोड़ा है प्रजनन स्थान बन जाता है और कई बीमारियां पैदा हो जाती हैं। बालन के रूप में लकड़ी और गोहे दाथियों की वरतों धुआं उत्पन्न होता है, जिस दे कारण जोड़ा है वा पेंडू औरतों की सेहत उत्ते बुरा प्रभाव पैंता है। खुली टट्टी पेशाब प्रणाली के कारण वातावरण दूषित होता है। इस नाल अनुचित निकास प्रणाली भी वातावरण की जी समस्या बढ़ाती है। ठीक है जी, तो यह थोड़ा हो गया। अगला अपना लास्ट प्रश्न आ, विश्वीकरण के चंगे तो बुरे प्रभाव की हैं। ठीक है जी, तो देखो दोस्तों यदा आंसर आ रहा विश्वीकरण, तो विश्वीकरण की है, विश्वीकरण का अर्थ है कि वक् वक् देशों की अर्थव्यवस्था का एक दूसरे नाल अधिक गहराई नाल जुड़ना और पूंजी वस्तुआं सेवावान व्यक्तियों की विश्वी पद्धर से आसानी नाल आदान प्रदान करना है। आज का संचार जोड़ा है, आज का संसार आधुनिक संचार और तकनोलॉजी करके एक दूजे नाल जुड़ता जा रहा है। अंतरराष्ट्रीय बाजार कायम हो रहे हैं, जिस विच चीज़ों का उत्पादन और बाजार संबंधी सूचनावां छेती ही प्राप्त हो सकती हैं। ठीक है जी, विश्वीकरण लई विश्व बैंक अंतरराष्ट्रीय मुद्रा कोष और विश्व व्यापार संगठन उत्तरदायी है। इन्हां दीआं कोशिशां दे फलस्वरूप अंतरराष्ट्रीय समाज का निर्माण होया है। विश्वीकरण के चंगे ते बुरे प्रभाव हेठ लिखे हैं, जिवें कि चंगे प्रभाव विश्वीकरण के चंगे प्रभाव अगे हैं, जिमें कि आ देखो विश्वीकरण आर्थिक संपन्नता दे लई उत्तरदायी है, क्योंकि इस ने अंतरराष्ट्रीय बाजार विच चीज़ों के खरीदो फरोखत की मुश्किल नूं हल कर दिता है। ठीक है जी, अगे अपना काम काजी लोगों लिए जोड़ा है वह विश्वीकरण एक वरदान सिद्ध होया है। इस दे फलस्वरूप जोड़ा है व्यापारी लोगों नूं वध बाजार विकल्प अते लाभ चंगे मौके प्राप्त होए हैं। ठीक है जी, अगे अपना अर्ध मुक्त बाजार की स्थापना विश्वीकरण का ही नतीजा है। इस नाल कंपनियां ते लोगों के विचकार सीधे संपूर्ण पैदा होए हैं। विश्व के वख-वख देशों दे विच उद्योगिक वस्तुओं की खरीददारी विच काफ़ी तेजी आई है। देश की निर्यात करन दी शक्ति बदन नाल उन्हां दी राष्ट्रीय आमदन विच वाधा होया है। बुरे प्रभाव देखो की ने विश्वीकरण दे, तां विश्वीकरण दे कारण कुछ लोगों का रहन सहन का ढंग चंगा हो गया है, पर गरीब लोगों की आर्थिक हालत ने जिहड़ा हैगा विकराल, हाँ जी विकराल रूप धारण कर लिया है। इस दे कारण आर्थिक असमानतावां पैदा हो गई हैं। व्यापार की दुनिया विच वध रहियां मुश्किलां, ठीक है जी, अते अगे लंघन की होड़ विच विश्वीकरण की देन है। अनेक घरेलू चंगीआं कंपनियां योग व्यक्तियों ते पूंजी की घाट का सामना कर रही हैं। अंतरराष्ट्रीय मुकाबले की होड़ विच बने रहने लई असमर्थ हैं। ठीक है जी, कई तरह दीआं बीमारियां नशीले पदार्थ का व्यापार, ठीक है जी, अपराध आतंकवाद अते जिहड़ा हैगा वा अनियंत्रित प्रशासन विश्वीकरण की ही देन है। पुरानी तकनीक उत्ते आधारित उद्योग बंद हो रहे हैं, जिस नाल बेरोजगारी बढ़ रही है। उद्योग अते बाजार के बदलने नाल विश्वीकरण करके लोगों की आवाजाई की समस्या गंभीर होंदी जा रही है। विश्वीकरण नाल वातावरण संबंधी मुश्किलां सामने आ रही हैं। दोस्तों आ सीगा तुहाडे क्लास 11वीं का, ठीक है जी, ईवीएस का पेपर जो कि साढ़े को पहुंचा सीगा सितंबर 2023 के लिए, असी पूरा का पूरा सॉल्व करके थोड़े सामने पेश कर दिता है। ओके दोस्तों, चलो ठीक है, ऑल द बेस्ट थोड़े एग्जाम के लिए।